डेली पोस्ट पंजाबी देख रहे सारे दर्शकों का स्वागत है। मैं रविंदर सिंह बद्दन तुहाडे लिए अपडेट लेके आया। सोमवार की सवेर पंजाबियों लिए बहुत ही चंगी नहीं चढ़ी। जी हाँ, दस दिए कि ओलंपियन बलबीर सिंह सीनियर जो कि हाकी के बेताज बादशाह रहे ने, तीन बार ओलंपिक तगमा जीत चुके ने, उन्हों का अज सोमवार सवेरे 6:15 के करीब मोहाली के फोर्टिस हस्पताल देहांत हो गया। जी हाँ, खबर बहुत मंदभागी है। मोहाली तो है फोर्टिस हस्पताल बलबीर सिंह सीनियर का देहांत हो गया है। बलबीर सिंह दोसांझ जो कि हाकी दे पूरे मन्ने परमन्ने खिडारी ने, जिन्हां दे रिकॉर्ड विश्व रिकॉर्ड अज भी उन्हां दे नाम ते बोलते हैं, जो अज तक कोई तोड़ नहीं सकया है। पर उन्हां नूं जो जिंदगी है, जिंदगी की खेड है, वह हार चुके ने। फोर्टिस हस्पताल विखे उन्हां दा देहांत हो गया है। दसिया जा रहा है कि भी वह लंबे समय तो फोर्टिस हस्पताल विच दाखिल सन, उन्हां नूं साह लैण दे विच परेशानी आ रही थी, लंबे समय तो हस्पताल विच दाखिल सन, इलाज चल रहा सी, पर दसिया जा रहा है कि नाल ही दिल का दौरा आने कारण उन्हां दी सेहत ज़्यादा बिगड़ गई। इस कारण उन्हां दा मोहाली दे फोर्टिस हस्पताल विच सोमवार की सवेर 6:15 के करीब देहांत हो गया है। जी हाँ, पंजाबियों लिए बहुत ही मंदभागी खबर है। दसिया उन्हां दी उम्र 95 से 96 साल की जो उम्र सी, जिंदगी बाखूबी जी है, लोगों लिए मार्गदर्शक बने ने, लोगों नू जिंदगी जीवन का चाह दसिया है, तरीका दसिया है, लोगों नू हौसला दिता है। पर अपनी खेड के नाल ही उन्होंने लोगों नू जागरूक भी किया है, हाकी के नाल पंजाब नू जोड़िया है, पंजाबियत नू जोड़िया है, देश नू पूरी दुनिया से नाम चमकाया हाकी नाल। तीन बार उन्होंने ओलंपिक विच तमगे मिले ने। इकलौते ऐसे खिलाड़ी ने जिन्हों हर कोई प्यार करता है। उन्होंने अंतरराष्ट्रीय पद्धर से हाकी वजो पहचान मिली, उन्होंने पंजाब नू पूरी दुनिया के नक्शे ते चमकाया। पर अज वह जिंदगी दी हार नू जिंदगी नू खेड नू हार गए ने मोहाली के फोर्टिस हस्पताल। दस दिए कि उन्हां दी तबीयत विगड़ी सी, बीते दिन ही दिल का दौरा पिया सी, उन्हां नूं PGI दे विच ICU भर्ती करवाया गया सी। पर उस तो बाद उन्हां दी हालत विच कुछ सुधार जरूर होया, उन्हां दे होया सीगा, पर थोड़े दिन मगरों ही उन्हां दी जो सेहत दोबारा विगड़ी, उन्हां नूं दोबारा हस्पताल विच भर्ती करवाया गया, जिथे उन्हां दी सेहत विच लगातार विगाड़ हुंदा गया, ते जिस कारण उन्हां दा अज सोमवार दी सवेर नूं देहांत हो गया। उत्थे बहुत मंदभागी खबर सामने आई है। इस ते होर जानकारी बिल्कुल असीं अपने रिपोर्टर तो लैण दी कोशिश करांगे, संपर्क करांगे उन्हां नाल कि भी ये मामला किवें, उन्हां नूं जो उन्हां दे परिवारक मैंबर है उन्हां दा की कहना है इस मामले ते, की कोई सामने आके किसी ने बयान दित्ते है। जी सुमित जी, तुहाडा बहुत बहुत स्वागत है। बलबीर सिंह सीनियर बारे जो सानूं मंदभागी खबर मिली है, पूरा पंजाब इस वेले उन्हां दा जो दुख दा प्रगटावा कर रहा है, की उन्हां दे परिवारक मैंबरां दा की कहना है इस मामले ते? बुलेटिन जारी किया जाता कि नासाज हालत के चलते ही इस बार दोबारे की रिकवरी नहीं हो पाई, जिसके चलते 6:17 जरा उन्होंने आखिरी सह ले है तो कह सकते हैं कि हॉकी ने जिस तरह ने मशहूर खिलाड़ी मशहूर के नाम आगे कही एक मेहनत कश खिलाड़ी से पहले वह खिलाड़ी जिन्हों पदम श्री स्पोर्ट्स के दिता गया वह बलबीर सीनियर थे। वह बलबीर सीनियर से जिन्हें जो कि तीन बार ओलंपियन रहे, सुमित होर जानकारी लेना चाहांगे कि उन्हां दे अंतिम संस्कार दीआं जो रस्मां ने ओह किस थां ते निभाईआं जाणगीआं? देखो जो अजे तक की जानकारी है कि लंबे समय तो वह सैक्टर 36 दे विच रह रहे सी, इह तां जाहिर जी गल है कि सैक्टर 25 जो आखिरी श्रद्धांजलि देने जरूर पहुंचेगा, चाहे राज्यपाल की गल हो, चाहे जी मुख्यमंत्री का मैसेंजर आवे, चाहे यानी कि इस तरह का पूरा प्रोटोकॉल रहने वाला, चाहे हजे ओ शेड्यूल बनना रहा। ਤੇ ਉਸ ਤੋਂ ਬਾਅਦ ਜਾਣਕਾਰੀ ਮਿਲ ਸਕੇਗੀ ਕਿ ਆਖਿਰਕਾਰ ਉਹਨਾਂ ਨੂੰ
ਜਿਹੜਾ ਕਿੰਨੇ ਵਜੇ ਤੇ ਕਦੋਂ ਸਰਕਾਰ ਵਾਸਤੇ ਲਿਆ ਜਾਂਦਾ, ਕਿਉਂਕਿ COVID-19 ਦੇ ਚੱਲਦੇ ਹੁਣ ਅੱਗੇ ਵਰਗੇ ਹਾਲਾਤ ਨਹੀਂ ਹੈਗੇ, ਸਾਰੀਆਂ ਚੀਜ਼ਾਂ ਰਾਹੀਂ ਦੇਖ ਕੇ ਹੀ ਪ੍ਰਸ਼ਾਸਨ ਵੱਲੋਂ ਇੰਤਜ਼ਾਮਾਂ ਕੀਤੇ ਜਾਣਗੇ, ਕਿਉਂਕਿ ਜਿਸ ਤਰ੍ਹਾਂ ਦੀ ਉਹ ਇੱਕ ਵੱਡੀ ਸ਼ਖਸੀਅਤ ਤੇ ਦੇਸ਼ ਦੇ ਨਾਮ ਉਹਨਾਂ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ ਤਾਂ ਰਾਸ਼ਟਰੀ ਸਨਮਾਨ ਦੇ ਨਾਲ ਉਹਨਾਂ ਨੂੰ ਜਿਹੜਾ ਕਿ ਅਲਵਿਦਾ ਕਿਹਾ ਜਾਏਗਾ। ਜੀ ਬਿਲਕੁਲ, ਬਣਦਾ ਵੀ ਹੈ ਕਿਉਂਕਿ ਉਹਨਾਂ ਨੇ ਪੰਜਾਬ ਦਾ ਨਾਮ, ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਹੈ। ਸੁਮਿਤ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹਨਾਂ ਦੇ ਕੋਲ ਹੁਣ ਕੌਣ ਮੌਜੂਦ ਨੇ? ਸੁਮਿਤ ਜੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਫਿਲਹਾਲ ਉੱਥੇ ਕੋਈ ਕੌਣ ਮੌਜੂਦ ਨੇ? ਹਸਪਤਾਲ ਵਿੱਚ ਕੋਈ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਮੌਜੂਦ ਨੇ? ਦੇਖੋ, ਲਗਾਤਾਰ ਜਿਸ ਤਰ੍ਹਾਂ ਦੇ ਨਾਲ ਹਰ ਵਾਰੀ ਅਸੀਂ ਦੇਖਿਆ ਕਿ ਜਿਹੜੇ ਉਹਨਾਂ ਦੇ ਗ੍ਰੈਂਡਸਨ ਨੇਗੇ ਕਬੀਰ, ਉਹ ਲਗਾਤਾਰ ਆਪਣੇ ਜਿਹੜੀ ਬਲਵੀਰ ਸਿੰਘ ਸੀਨੀਅਰ ਦੇ ਨਾਲ ਰਹਿੰਦੇ ਸੀਗੇ, ਉਹਨਾਂ ਨੇ ਕਿਤੇ ਜਾਣਾ ਆਉਣਾ ਹੁੰਦਾ ਸੀਗਾ, ਹਰ ਇੱਕ ਤਰ੍ਹਾਂ ਦੀ ਗੱਲਬਾਤ ਯਾਨੀ ਕਿ ਉਹਦੇ ਨਾਲ ਸਾਂਝੀ ਕਰਦੇ ਸੀਗੇ ਤੇ ਕਬੀਰ ਨੇ ਲਗਾਤਾਰ ਜੇ ਕਹੀਏ ਤਾਂ ਉਹਨਾਂ ਦੇ ਨਾਲ ਰਿਹਾ ਹੈਗਾ। ਤਾਂ ਇਹ ਆਖਰੀ ਟਾਈਮ ਦੇ ਵਿੱਚ ਵੀ ਕਬੀਰ ਉਹਨਾਂ ਦੇ ਕੋਲੇ ਸੀ, ਕਈ ਦਿਨ ਤੋਂ ਲਗਾਤਾਰ ਉਹ ਹੋਸਪਿਟਲ ਦੇ ਵਿੱਚ ਸੀਗਾ। ਜੀ ਬਹੁਤ ਬਹੁਤ ਧੰਨਵਾਦ ਸੁਮਿਤ ਸਾਨੂੰ ਸਾਰੀ ਜਾਣਕਾਰੀ ਦੇਣ ਲਈ। ਦਰਸ਼ਕਾਂ ਨੂੰ ਦੱਸ ਦਈਏ ਕਿ ਬਲਬੀਰ ਸਿੰਘ ਸੀਨੀਅਰ ਦਾ ਜੋ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਤਬੀਅਤ ਵਿਗੜਨ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ, ਸਵਰਗਵਾਸ ਹੋ ਗਿਆ, ਤੇ ਉਮਰ ਉਹਨਾਂ ਦੀ ਜੋ 95 ਸਾਲ ਦੀ ਤਕਰੀਬਨ ਦੱਸੀ ਜਾ ਰਹੀ ਹੈ, ਉਹ ਹਾਕੀ ਦੇ ਵਿੱਚ ਉਹਨਾਂ ਨੇ ਜੋ ਵਿਸ਼ਵ ਪੱਧਰ 'ਤੇ ਆਪਣੀ ਪਹਿਚਾਣ ਬਣਾਈ, ਪੰਜਾਬ ਦੀ ਪਹਿਚਾਣ ਬਣਾਈ, ਦੇਸ਼ ਦੀ ਪਹਿਚਾਣ ਬਣਾਈ, ਸਾਰੇ ਅਸੀਂ ਪੰਜਾਬੀ ਦੇਸ਼ ਵਾਸੀ ਉਹਨਾਂ ਦੇ ਰਿਣੀ ਰਹਾਂਗੇ, ਕਿਉਂਕਿ ਉਹਨਾਂ ਨੇ ਆਪਣੀ ਹਾਕੀ ਦੇ ਨਾਲ ਜੋ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਜੋੜਿਆ ਹੈ ਉਸਦੀ ਅਸੀਂ ਉਸੇ ਦੀ ਅੱਜ ਖੱਟੀ ਖਾ ਰਹੇ ਹਾਂ, ਜਿਹਦਾ ਜੇ ਭਾਰਤ ਦੀ ਹਾਕੀ ਦੀ ਟੀਮ ਦਾ ਵਿਸ਼ਵ ਵਿੱਚ ਖੇਡਣ ਜਾਂਦੀ ਹੈ ਤਾਂ ਉਹਦੇ ਵਿੱਚ ਪੰਜਾਬੀ ਖਿਡਾਰੀਆਂ ਨੂੰ ਖਾਸ ਥਾਂ ਹੁੰਦੀ ਹੈ, ਖਾਸ ਪਹਿਚਾਣ ਹੁੰਦੀ ਹੈ, ਉਹ ਬਲਵੀਰ ਸਿੰਘ ਸੀਨੀਅਰ ਕਾਰਨ ਹੀ ਮਿਲੀ ਹੈ। ਦੱਸ ਦਈਏ ਕਿ ਵੀ ਉਹ ਦੇਸ਼ ਦੇ ਸਭ ਤੋਂ ਉੱਚੇ ਐਥਲੀਟਾਂ ਵਿੱਚੋਂ ਇੱਕ ਸਨ, ਆਧੁਨਿਕ ਓਲੰਪਿਕ ਇਤਿਹਾਸ ਵਿੱਚ ਅੰਤਰਰਾਸ਼ਟਰੀ ਓਲੰਪਿਕ ਕਮੇਟੀ ਦੁਆਰਾ ਜੋ ਹੁਣ ਤੱਕ ਦੇ ਸਭ ਲੈਜੈਂਡ ਚੁਣੇ ਜਾਂਦੇ ਨੇ, 16 ਲੈਜੈਂਡ ਚੁਣੇ ਗਏ ਨੇ ਕਮੇਟੀ ਵੱਲੋਂ, ਉਹਨਾਂ ਵਿੱਚੋਂ ਇੱਕ ਨਾਮ ਬਲਬੀਰ ਸਿੰਘ ਸੀਨੀਅਰ ਦਾ ਵੀ ਹੈ। ਬਲਬੀਰ ਸਿੰਘ ਸੀਨੀਅਰ ਨੇ ਲੰਡਨ, ਹੈਲੇਂਸਕੀ ਅਤੇ ਮੈਲਬਰਨ ਓਲੰਪਿਕ ਵਿੱਚ ਭਾਰਤ ਨੂੰ ਸੋਨ ਤਗਮਾ ਜਿੱਤਣ ਅਤੇ ਵਿੱਚ ਉਹਨਾਂ ਨੇ ਜੋ ਸੋਨ ਤਗਮਾ ਜਿੱਤਿਆ ਸੀ ਉਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਦੱਸ ਦਈਏ ਲੰਡਨ, ਹੈਲਸਿੰਕੀ ਅਤੇ ਮੈਲਬਰਨ ਵਿੱਚ ਉਹਨਾਂ ਨੇ ਹੈਲਸਿੰਕੀ ਓਲੰਪਿਕ ਵਿੱਚ ਨੀਦਰਲੈਂਡ ਖਿਲਾਫ਼ 6-1 ਦੀ ਜਿੱਤ ਵਿੱਚ 5 ਗੋਲ ਦਾਗੇ ਸਨ, ਬਹੁਤ ਵੱਡਾ ਜਿੱਤ ਦਾ ਕਿਰਦਾਰ ਰਿਹਾ ਉਹਨਾਂ ਨਾਲ ਹਾਕੀ ਨੂੰ। ਦੱਸ ਦਈਏ ਕਿ ਪੰਜਾਬ ਨੂੰ ਜੋ ਉਹਨਾਂ ਨੇ ਪੰਜਾਬ ਦਾ ਨਾਮ ਹੈ ਪੂਰੇ ਵਿਸ਼ਵ ਵਿੱਚ ਚਮਕਾਇਆ, ਵਿਸ਼ਵ ਰਿਕਾਰਡ ਓਲੰਪਿਕ ਦੇ ਪੁਰਸ਼ ਹਾਕੀ ਫਾਈਨਲ ਵਿੱਚ ਇੱਕ ਵਿਅਕਤੀ ਦੁਆਰਾ ਬਣਾਏ ਸਭ ਤੋਂ ਵੱਧ ਗੋਲਾਂ ਦਾ ਅਜੇ ਵੀ ਹਾਲੇ ਤੱਕ ਜੋ ਉਹਨਾਂ ਦਾ ਰਿਕਾਰਡ ਹੈ ਉਹ ਕੋਈ ਨਹੀਂ ਤੋੜ ਸਕਿਆ। ਉਹਨਾਂ ਨੂੰ 1957 ਵਿੱਚ ਪਦਮ ਸ਼੍ਰੀ ਨਾਲ ਨਿਵਾਜਿਆ ਗਿਆ ਸੀ ਅਤੇ 1975 ਵਿੱਚ ਭਾਰਤ ਦੀ ਵਿਸ਼ਵ ਕੱਪ ਜੇਤੂ ਟੀਮ ਦੇ ਉਹ ਮੈਨੇਜਰ ਵੀ ਰਹੇ ਨੇ। ਉਹਨਾਂ ਨੇ ਹਾਕੀ ਦੀ ਹਾਕੀ ਲਈ ਆਪਣੀ ਜ਼ਿੰਦਗੀ ਵਾਰੀ ਹੈ, ਹਾਕੀ ਲਈ ਜ਼ਿੰਦਗੀ ਲਾਈ ਹੈ, ਲੋਕਾਂ ਨੂੰ ਖੇਡਣ ਦਾ ਤਰੀਕਾ ਦੱਸਿਆ, ਲੋਕਾਂ ਦੀ ਜ਼ਿੰਦਗੀ ਸਵਾਰਨ ਦਾ ਤਰੀਕਾ ਦੱਸਿਆ, ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਿਆ। ਪੂਰੀ ਜ਼ਿੰਦਗੀ ਜੇ ਕਹੀਏ ਕਿ ਇੱਕ ਚੰਗੀ ਜ਼ਿੰਦਗੀ ਹੈ ਉਹਨਾਂ ਦੀ, 95 ਸਾਲ ਦੀ ਜੇ ਦੇਖਿਆ ਬਹੁਤ ਲੰਬਾ ਕਿਰਦਾਰ ਨਿਭਾਇਆ ਉਹਨਾਂ ਨੇ, ਆਪ ਖੇਡੇ ਨੇ, ਲੋਕਾਂ ਨੂੰ ਸਿਖਾਇਆ, ਗੁਰੂ ਰਹੇ ਨੇ, ਉਹਨਾਂ ਦਾ ਕਿਰਦਾਰ ਹੈ ਜੋ ਕੋਈ ਵੀ ਨਹੀਂ ਭੁੱਲ ਸਕਦਾ। ਫਿਲਹਾਲ ਬਲਬੀਰ ਸਿੰਘ ਸੀਨੀਅਰ ਜਿਨ੍ਹਾਂ ਦਾ ਮੋਹਾਲੀ ਵਿਖੇ ਫੋਰਟਿਸ ਦੇ ਹਸਪਤਾਲ ਵਿੱਚ ਸਵਰਗਵਾਸ ਹੋਇਆ ਉਹਨਾਂ ਦਾ ਅੱਜ ਜੋ ਅੰਤਿਮ ਸੰਸਕਾਰ ਹੈ ਮੋਹਾਲੀ ਵਿਖੇ ਕੀਤਾ ਜਾਵੇਗਾ। ਉਹਨਾਂ ਦਾ ਜੋ ਉਹਨਾਂ ਦੀ ਸ਼ਖਸੀਅਤ ਸੀ ਉੱਥੇ ਵੱਡੇ ਸਿਆਸੀ ਆਗੂਆਂ ਦੇ ਪਹੁੰਚਣ ਦੀ ਵੀ ਉਮੀਦ ਹੈ, ਪਰ COVID-19 ਕਾਰਨ ਜੋ ਹਾਲਾਤ ਬਣੇ ਹੋਏ ਨੇ ਹੋ ਸਕਦਾ ਹੈ ਕਿ ਵੀ ਉੱਥੇ ਜ਼ਿਆਦਾ ਰਸ਼ ਨਾ ਇਕੱਠਾ ਕੀਤਾ ਜਾਵੇ। ਪਰਿਵਾਰ ਵੱਲੋਂ ਹਾਲੇ ਇਸ ਬਾਰੇ ਕੋਈ ਬਿਆਨ ਸਾਹਮਣੇ ਨਹੀਂ ਆਇਆ, ਜਿਵੇਂ ਹੀ ਉਹਨਾਂ ਦਾ ਕੋਈ ਬਿਆਨ ਆਵੇਗਾ ਤੁਹਾਡੇ ਤੱਕ ਦੁਬਾਰਾ ਅਪਡੇਟ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।